ਸਭ ਤੋਂ ਪਹਿਲਾਂ ਤਾਂ ਮੈਂ ਸਾਰੀਆਂ ਸੰਗਤਾਂ ਦਾ ਨੀਵਾਂ ਕਰੋ ਯਾਰ, ਧੰਨਵਾਦ ਕਰਦਾ ਸਿੱਖ ਸੰਗਤਾਂ ਦਾ, ਗੈਰ ਸਿੱਖ ਜਿਹੜੇ ਹਿੰਦੂ ਭਰਾ, ਮੁਸਲਮਾਨ ਈਸਾਈ ਭਰਾ ਜਿਹੜੇ ਬਹੁਤ ਵੱਡੇ ਜਥੇ ਇੱਥੇ ਬੋਲਦੇ ਨੇ, ਸਮਰਥਨ ਦੇਣ ਵਾਸਤੇ ਇੱਥੇ ਪਹੁੰਚੇ ਨੇ, ਜਿਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਅਤੇ ਪੰਜਾਬ ਦੇ ਵਿੱਚ ਹੋਈ ਬੇਇਨਸਾਫੀ ਦਾ ਬਹੁਤ ਦੁੱਖ ਸੀ, ਉਹਨਾਂ ਸਾਰਿਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰੂੰ। ਦੂਜੀ ਗੱਲ, 6.5 ਮਹੀਨੇ ਤੋਂ ਜਿਹੜਾ ਇਹ ਸ਼ਾਂਤਮਈ ਮੋਰਚਾ ਲੱਗਿਆ, ਇਸ ਮੋਰਚੇ ਨੇ ਇੱਕ ਵੱਖਰਾ ਇਤਿਹਾਸ ਪੈਦਾ ਕੀਤਾ ਹੈ ਅਤੇ ਇਸ ਮੋਰਚੇ ਨੇ ਬਹੁਤ ਸਾਰੀਆਂ ਪ੍ਰਾਪਤੀਆਂ ਵੀ ਕੀਤੀਆਂ ਨੇ ਅਤੇ ਇਸ ਮੋਰਚੇ ਨੇ ਬਹੁਤ ਸਾਰੀਆਂ ਸਾਰੇ ਹਾਲਾਤਾਂ ਨੂੰ ਅਲੱਗ ਥਲੱਗ ਵੀ ਕੀਤਾ ਔਰ ਬਹੁਤ ਸਾਰੀਆਂ ਇਸ ਮੋਰਚੇ ਦੀਆਂ ਪ੍ਰਾਪਤੀਆਂ ਨੇ, ਪਰ ਲੜਾਈ ਬਹੁਤ ਵੱਡੀ ਹੈ ਅਤੇ ਬਹੁਤ ਲੰਬੀ ਹੈ ਅਤੇ ਇਸ ਨੂੰ ਲੜਨ ਵਾਸਤੇ ਹੁਣ ਇਹ ਮੋਰਚਾ ਦਾ ਜਿਹੜਾ ਪਹਿਲਾ ਪੜਾਅ ਉਹ ਇੱਥੇ ਖਤਮ ਹੋ ਗਿਆ ਅੱਜ, ਅਤੇ ਅਸੀਂ ਇਸ ਦਾ ਦੂਜਾ ਪੜਾਅ ਜਿਹੜਾ ਉਹ ਅਸੀਂ ਸ਼ੁਰੂ ਕਰਨ ਵਾਲੇ ਹਾਂ, ਕਿਉਂਕਿ ਉਹਨਾਂ ਚਿਰ ਲੜਾਈ ਜੰਗ ਜਿਹੜੀ ਹੈ ਉਹ ਜਾਰੀ ਰਹੂਗੀ ਜਿੰਨਾ ਚਿਰ ਅਸੀਂ ਸਿੱਖ ਕੌਮ ਨੂੰ ਅਤੇ ਪੰਜਾਬ ਵਾਸੀਆਂ ਨੂੰ ਅਸੀਂ ਪੂਰੇ ਦਾ ਪੂਰਾ ਇਨਸਾਫ ਨਹੀਂ ਦਵਾ ਸਕਦੇ, ਉਹਨਾਂ ਚਿਰ ਅਸੀਂ ਚੁੱਪ ਕਰਕੇ ਨਹੀਂ ਬੈਠਣਾ, ਕਿਉਂਕਿ ਪੰਜਾਬ ਦਾ ਹਰ ਬੱਚਾ ਜਿਹੜਾ ਉਹ ਨਹੀਂ ਚਾਹੁੰਦਾ ਕਿ ਇੱਥੇ ਕੋਈ ਗੜਬੜ ਹੋਵੇ, ਇੱਥੇ ਕੋਈ ਬੇਇਨਸਾਫੀ ਹੋਵੇ, ਇੱਥੇ ਕੋਈ ਧੱਕੇਸ਼ਾਹੀ ਹੋਵੇ, ਇੱਥੇ ਧਾਰਮਿਕ ਗ੍ਰੰਥਾਂ ਦੀ ਬੇਅਦਬੀ ਹੋਵੇ, ਇੱਥੇ ਕਿਸੇ ਦੀ ਸੁਣਵਾਈ ਨਾ ਹੋਵੇ, ਇੱਥੇ ਕਾਨੂੰਨ ਆਪਣਾ ਕੰਮ ਨਾ ਕਰੇ, ਇੱਥੇ ਜਿਹੜੀ ਜੁਡੀਸ਼ਲੀ ਆ ਉਹ ਆਪਣੇ ਤੋਂ ਆਪਣੇ ਫਰਜ਼ ਤੋਂ ਭੱਜ ਜਾਵੇ। ਇਹ ਸਾਰੀਆਂ ਗੱਲਾਂ ਬਹੁਤ ਵੱਡੀਆਂ ਨੇ ਅਤੇ ਇਹਦੀ ਜਿਹੜੀ ਪਹੁੰਚ ਆ ਉਹ ਕਿਤੇ ਗਰੀਬ ਸਿੱਖ ਜਿਹੜਾ ਪੰਜਾਬ ਵਾਸੀ ਆ ਉਹਦੇ ਤੱਕ ਇਹ ਨਹੀਂ ਪਹੁੰਚਦੀ। ਸੋ ਇਹ ਸਾਰਾ ਕੁਛ ਹੱਲ ਕਰਨ ਵਾਸਤੇ ਜਿਹੜੇ ਪੰਜਾਬ ਦੇ ਖਾਸ ਕਰਕੇ ਜਿਹੜਾ ਬਿਲਕੁਲ ਨਸ਼ਿਆਂ ਦੇ ਵਿੱਚ ਡੁੱਬ ਗਿਆ ਅਤੇ ਇੱਥੋਂ ਦਾ ਜਿਹੜਾ ਅੱਜ ਸਾਡਾ ਨੌਜਵਾਨ ਬੱਚਾ ਉਹ ਪੰਜਾਬ ਰਹਿਣਾ ਹੀ ਨਹੀਂ ਚਾਹੁੰਦਾ, ਉਹ ਪਲੱਸ ਟੂ ਤੋਂ ਬਾਅਦ ਦੇਸ਼ ਵਿਦੇਸ਼ ਦੀ ਉਡਾਰੀ ਇਹ ਮਾਰ ਰਿਹਾ, ਜਿਹਦੇ ਨਾਲ ਸਾਨੂੰ ਆਉਣ ਵਾਲੇ ਪੰਜਾਬ ਦੇ ਭਵਿੱਖ ਦਾ ਬਹੁਤ ਵੱਡਾ ਖਤਰਾ ਪੈਦਾ ਹੋ ਗਿਆ। ਸੋ ਇਸ ਸਭ ਕਾਹੇ ਦੇ ਹੱਲ ਲਈ ਸੰਗਤ ਦਾ ਸਹਿਯੋਗ ਲੈਣਾ, ਲੋਕਾਂ ਦਾ ਸਹਿਯੋਗ ਲੈਣਾ ਇਹ ਬਹੁਤ ਜ਼ਰੂਰੀ ਹੈ ਅਤੇ ਉਹਨੂੰ ਅਸੀਂ ਸਾਰੇ ਵਰਗਾਂ ਦੇ ਲੋਕਾਂ ਨੂੰ ਨਾਲ ਲੈ ਕੇ, ਗਰੀਬਾਂ ਨੂੰ ਨਾਲ ਲੈ ਕੇ, ਸਾਰਿਆਂ ਨੂੰ ਨਾਲ ਲੈ ਕੇ ਇੱਕ ਸ਼ਾਂਤਮਈ ਢੰਗ ਦੇ ਨਾਲ, ਜਿਵੇਂ ਕਿ ਇਹ ਇੱਕ ਅਸੀਂ 6 ਮਹੀਨੇ ਇੱਥੇ ਬੈਠ ਕੇ ਇੱਕ ਮਿਸਾਲ ਪੈਦਾ ਕੀਤੀ ਹੈ ਕਿ ਜਿਹੜੇ ਲੋਕ ਸਾਡੇ 'ਤੇ ਉਂਗਲਾਂ ਕਰਦੇ ਸੀ ਕਿ ਪਤਾ ਨਹੀਂ ਇਹ ਕਿਹੋ ਜਿਹੇ ਲੋਕ ਨੇ, ਅਤੇ ਅਸੀਂ ਇਹ ਦੱਸਿਆ ਕਿ ਅਸੀਂ ਬਹੁਤ ਵੱਡੀ ਸ਼ਾਂਤੀ ਰੱਖ ਸਕਦੇ ਹਾਂ, ਸਾਡੇ ਵਿੱਚ ਬਹੁਤ ਵੱਡਾ ਦਿਲ ਹੈ ਔਰ ਸਾਰਿਆਂ ਦੇ ਵਾਸਤੇ ਉਹ ਦਿਲ ਧੜਕਦਾ ਹੈ, ਉਹ ਇਕੱਲਾ ਸਾਡੇ ਵਾਸਤੇ ਨਹੀਂ। ਅਤੇ ਇਹ ਜਿਹੜੀ ਅਸੀਂ ਇੱਕ ਜਿਹੜਾ ਟ੍ਰੇਲਰ ਵਿਖਾਇਆ ਹੈ ਅਸੀਂ ਇੱਥੇ, ਇਹ ਇਸ ਨੂੰ ਅਸੀਂ ਪੰਜਾਬ ਦੇ ਵਿੱਚ ਨਾਲ ਲੱਗਦੇ ਸੂਬਿਆਂ ਦੇ ਵਿੱਚ ਅਸੀਂ ਲੈ ਕੇ ਜਾਵਾਂਗੇ, ਤਾਂ ਕਿ ਜਿਹੜਾ ਇਹ ਬਹੁਤ ਜਿਹੜੇ ਤਰੱਕੀ ਸੀ ਸਾਡੀ ਪਹਿਲਾਂ, ਜਿੱਥੇ ਅਸੀਂ ਬਹੁਤ ਵੱਸਦੇ ਰਹਿੰਦੇ ਸੀ, ਭੈਣਾਂ ਭਰਾਵਾਂ ਵਾਂਗੂ ਰਹਿੰਦੇ ਸੀ, ਬਿਲਕੁਲ ਸਾਨੂੰ ਕਿਸੇ ਤੋਂ ਕਿਸੇ ਨੂੰ ਖਤਰਾ ਨਹੀਂ ਸੀ, ਉਹੋ ਜਿਹੇ ਹਾਲਾਤ ਜਿਹੜੇ ਨੇ ਉਹ ਅਸੀਂ ਲੈ ਕੇ ਆਉਣਾ ਚਾਹੁੰਦੇ ਹਾਂ, ਜਿਹਦੇ ਨਾਲ ਪੰਜਾਬ ਜਿਹੜਾ ਤਰੱਕੀ ਕਰੇ ਅਤੇ ਲੋਕ ਰੁਜ਼ਗਾਰ ਲੈਣ ਵਾਸਤੇ ਇਹ ਸਾਡੇ ਪੰਜਾਬ ਦੇ ਵਿੱਚ ਆਉਣ, ਨਾ ਕਿ ਸਾਡੇ ਜਿਹੜੇ ਬੱਚੇ ਨੇ ਉਹ ਨਸ਼ਿਆਂ ਦੇ ਵਿੱਚ ਗ੍ਰਸਤ ਹੋ ਕੇ ਅਤੇ ਜਾਂ ਉਹ ਪੰਜਾਬ ਤੋਂ ਬਾਹਰ ਭੱਜਣ। ਸੋ ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਉਹਨਾਂ ਨੂੰ ਮੱਦੇਨਜ਼ਰ ਰੱਖ ਕੇ ਅਸੀਂ ਅੱਗੇ ਤੁਰ ਰਹੇ ਹਾਂ। ਮੋਰਚੇ ਦੇ ਵਿੱਚ ਜਿਨ੍ਹਾਂ ਨੇ ਸੇਵਾਵਾਂ ਨਿਭਾਈਆਂ ਨੇ, ਬੀਬੀਆਂ ਨੇ, ਬੱਚੇ ਨੇ, ਨੌਜਵਾਨ ਨੇ, ਬਜ਼ੁਰਗ ਨੇ, ਜਿਨ੍ਹਾਂ ਨੇ ਬਹੁਤ ਵੱਡੀਆਂ ਸੇਵਾਵਾਂ ਇੱਥੇ ਦਿੱਤੀਆਂ, ਅਸੀਂ ਚਾਹੁੰਦੇ ਹਾਂ ਕਿ ਜਾਣ ਤੋਂ ਪਹਿਲਾਂ ਉਹਨਾਂ ਦਾ ਮਾਨ ਸਨਮਾਨ ਜਿਹੜਾ ਕਰਕੇ ਉਸ ਤੋਂ ਬਾਅਦ ਅਸੀਂ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਅਕਾਲ ਤਖ਼ਤ ਸਾਹਿਬ ਦੇ ਉੱਤੇ ਮੱਥਾ ਟੇਕਣ ਵਾਸਤੇ ਜਾ ਰਹੇ ਹਾਂ ਅਤੇ ਉੱਥੇ ਅਰਦਾਸ ਕਰਕੇ
ਉਸ ਤੋਂ ਅੱਗੇ ਜਿਹੜਾ ਫਿਰ ਪ੍ਰੋਗਰਾਮ ਅਗਲਾ ਉਹਦੇ ਉਹਨੂੰ ਅਸੀਂ ਅਗਲੇ ਇਕੱਠ ਦਾ ਜਾਂ ਅਗਲੀ ਰੂਪਰੇਖਾ ਤੁਸੀਂ ਉੱਪਰ 11 ਤੋਂ ਬਾਅਦ ਹਾਂ ਇਹ ਅਸੀਂ ਬਾਅਦ ਵਿੱਚ ਦੱਸਾਂਗੇ, ਪਰ ਹਾਲ ਦੀ ਘੜੀ ਅਸੀਂ ਬੜੇ ਉਤਾਵਲੇ ਹਾਂ ਕਿ ਅਸੀਂ ਸ੍ਰੀ ਹਰਿਮੰਦਰ ਸਾਹਿਬ ਜਾ ਕੇ ਦਰਸ਼ਨ ਕਰੀਏ ਅਤੇ ਉੱਥੇ ਗੁਰੂ ਦਾ ਜਿਹੜਾ ਸ਼ੁਕਰਾਨਾ ਉਹ ਅਸੀਂ ਕਰੀਏ। ਸੋ ਸਰਕਾਰਾਂ ਜੋ ਕੀਤਾ ਅਸੀਂ ਉਹਦਾ ਧੰਨਵਾਦ ਕਰਦੇ ਹਾਂ, ਜਿਹੜਾ ਸਰਕਾਰਾਂ ਵਾਅਦਾ ਕਰਕੇ ਗਈਆਂ ਅਸੀਂ ਥੋੜ੍ਹਾ ਜਿਹਾ ਉਹਨਾਂ ਨੂੰ ਸਮਾਂ ਦਿੰਦੇ ਹਾਂ, ਔਰ ਉਸ ਤੋਂ ਬਾਅਦ ਜੇ ਸਰਕਾਰਾਂ ਆਪਣੇ ਬਜਟ ਤੋਂ ਭਜਦੀਆਂ ਤਾਂ ਅਸੀਂ ਇਹੋ ਜਿਹਾ ਸਬਕ ਸਿਖਾਵਾਂਗੇ ਜਿਹੜਾ ਸਰਕਾਰਾਂ ਯਾਦ ਰੱਖਣਗੀਆਂ। ਬਿਲਕੁਲ ਸ਼ਾਂਤਮਈ ਕਰਦੇ ਨੇ। ਅਗਲੀ ਰਣਨੀਤੀ ਪਰਸੋਂ ਲਿਖੀ ਜਾਏਗੀ, ਪਰਸੋਂ ਅਨਾਊਂਸ ਕਰੋਗੇ ਜੀ? ਨਹੀਂ ਅਜੇ ਕੋਈ ਥੋੜ੍ਾ ਜਿਹਾ ਟਾਈਮ ਲੱਗੂਗਾ, ਪਰਸੋਂ ਅਸੀਂ ਸਿਰਫ ਨਿਮਾਣੇ ਸਿੱਖਾਂ ਵਾਂਗੂ ਉੱਥੇ ਗੁਰੂ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਜਾਵਾਂਗੇ, ਉਸ ਤੋਂ ਬਾਅਦ ਸਾਰਿਆਂ ਨਾਲ ਸਲਾਹ ਮਸ਼ਵਰਾ ਹੋਊਗਾ, ਉਸ ਤੋਂ ਬਾਅਦ ਅਸੀਂ ਬੈਠ ਕੇ ਪੂਰੀ ਰਣਨੀਤੀ ਜਿਹੜੀ ਉਹਨੂੰ ਕੁਛ ਲੋਕ ਕਹਿ ਰਹੇ ਸੀ ਵੀ ਫੈਸਲਾ ਸਾਨੂੰ ਰਾਜੀ ਨਹੀਂ ਹੈ, ਉਹਨਾਂ ਦੀ ਰਾਏ ਵੀ ਲਈ ਜਾਊਗੀ ਮਨ ਸਾਹਿਬ? ਹਾਂ ਸਾਰੇ ਲੋਕ ਬਿਲਕੁਲ, ਅਸੀਂ ਕਿਸੇ ਨੂੰ ਵੀ ਨਹੀਂ ਪਾਸੇ ਛੱਡਣਾ ਚਾਹੁੰਦੇ, ਅਸੀਂ ਹਰ ਬੰਦਾ ਜਿਹੜਾ ਨਾਰਾਜ਼ ਹੈ ਅਸੀਂ ਉਹਨੂੰ ਵੀ ਠੀਕ ਕਰਾਂਗੇ। ਬਿਲਕੁਲ ਅਸੀਂ ਤਾਂ ਇਹ ਬੱਚੇ ਬੱਚੇ ਨੂੰ ਪੰਜਾਬ ਦੇ ਨੂੰ ਨਾਲ ਲੈ ਕੇ ਚੱਲਣਾ ਚਾਹੁੰਦੇ ਹਾਂ, ਅਸੀਂ ਕਿਸੇ ਨੂੰ ਨਾਰਾਜ਼ ਰਹਿ ਨਹੀਂ ਦੇਣਾ, ਸਾਡੇ ਇੰਨਾ ਪਿਆਰ ਪਾ ਲੈਣਾ ਸਾਰੇ ਲੋਕਾਂ ਦੇ ਨਾਲ, ਅਤੇ ਤਾਂ ਕਿ ਸਾਰੀ ਸਾਡੀ ਇੱਕ ਇਨਸਾਫ ਪਸੰਦ ਲੋਕਾਂ ਦੀ ਇੱਕ ਵੱਡੀ ਲਹਿਰ ਬਣ ਜਾਵੇ, ਉਸ ਲਹਿਰ ਦੇ ਅੱਗੇ ਕੋਈ ਜਿਹੜੇ ਬੁਰੇ ਲੋਕ ਨੇ, ਬੁਰੀਆਂ ਪਾਰਟੀਆਂ ਨੇ, ਬੁਰੇ ਦਿਮਾਗ ਵਾਲੇ ਲੋਕ ਨੇ, ਉਹ ਇੱਥੇ ਟਿਕ ਨਾ ਸਕਣ, ਅਤੇ ਪੰਜਾਬ ਦੇ ਵਿੱਚ ਜਿਹੜੀ ਸ਼ਾਂਤੀ ਜਿਹੜੀ ਪਹੁੰਚਦੀ ਆ ਉਹ ਹਮੇਸ਼ਾ ਵੱਜਦੀ। ਜਿੱਦਾਂ ਅੱਜ ਮੋਰਚੇ ਦੇ ਵਿੱਚ ਸਟੇਜ ਤੋਂ ਵੀ ਸਿੱਧੇ ਜਾਂ ਸਿੱਧੇ ਤੌਰ 'ਤੇ ਬਾਦਲ ਪਰਿਵਾਰ ਦਾ ਨਾਮ ਲਿਆ ਗਿਆ, ਪਰ ਪੰਜਾਬ ਸਰਕਾਰ ਦੇ ਮੰਤਰੀ ਨਾਮ ਕਿਸੇ ਦਾ ਨਹੀਂ ਲੈ ਕੇ ਗਏ ਵੀ ਇਹਨੂੰ ਦੋਸ਼ੀ ਰਹਿਣਗੇ, ਉਹ ਕਹਿੰਦੇ ਜਾਂਚ ਪੂਰੀ ਹੋਏਗੀ ਅਤੇ ਦੋਸ਼ੀ ਨੂੰ ਸਜ਼ਾ ਹੋਏਗੀ। ਦੇਖੋ ਸਰਕਾਰ ਨੇ ਜੋ ਕੁਛ ਸਾਹਮਣੇ ਲਿਆਂਦਾ, ਜਿਵੇਂ ਜਿਵੇਂ ਜਾਂਚ ਚੱਲ ਰਹੀ ਹੈ ਜਿਹੜੀ ਸੂਈ ਹੈ ਉਹ ਸਾਰੇ ਮੱਲੇ ਜਾ ਰਹੀ ਹੈ ਤਾਂ ਸਾਰਿਆਂ ਨੂੰ ਪਤਾ, ਪਰ ਕਾਨੂੰਨੀ ਪ੍ਰਕਿਰਿਆ ਦੇ ਵਿੱਚ ਥੋੜ੍ਹਾ ਜਿਹਾ ਫਰਕ ਪੈ ਜਾਂਦਾ। ਪਰ ਅਸੀਂ ਇਹ ਪਹਿਲਾਂ ਹੀ ਕਿਹਾ ਹੋਇਆ ਕਿ ਜਿਹੜਾ ਵੀ ਇੱਥੇ ਵਾਅਦਾ ਕਰਨਾ ਉਹ ਵਾਅਦਾ ਪੂਰਾ ਹੋਣਾ ਚਾਹੀਦਾ। ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਬੇਅਦਬੀ ਹੋਈ ਹੈ ਜਿਹੜੇ ਇਹਦੇ ਤੁਸੀਂ ਖੜੇ ਗਏ, ਅਸੀਂ ਇਹਦੇ ਤੋਂ ਸਾਰੇ ਸਿੱਖ ਕੌਮ ਜਿਹੜੀ ਸੰਤੁਸ਼ਟ ਹੈ। ਬਾਦਲ ਪਰਿਵਾਰ ਤਾਂ ਸਿੱਖ ਕੌਮ ਦੇ ਕਟਹਿਰੇ ਵਿੱਚ ਖੜਾ ਅਤੇ ਪੂਰੇ ਦਾ ਪੂਰਾ ਦੋਸ਼ੀ ਹੈ, ਠੀਕ ਹੈ, ਅਤੇ ਉਹਦੇ ਬਾਰੇ ਤਾਂ ਕੋਈ ਸ਼ੱਕ ਦੀ ਗੁੰਜਾਇਸ਼ ਹੀ ਨਹੀਂ ਹੈਗੀ, ਇਸ ਕਰਕੇ ਉਹ ਸਾਡਾ ਦੋਸ਼ੀ ਹੈ ਉਹਨਾਂ ਚਿਰ ਜਿੰਨਾ ਚਿਰ ਉਹ ਪੰਥ ਦੇ ਅੱਗੇ ਕੇਸ ਨਹੀਂ। ਪਿੱਛੋਂ ਸੰਗਤਾਂ ਵੀ ਇਹਦੇ ਵਿੱਚ ਚੱਲ ਕੇ ਆਈ ਹੈ, ਇੱਥੇ ਨੁਮਾਇੰਦੇ ਉਹਨਾਂ ਦੇ ਆਏ ਆ, ਕਿੰਨਾ ਸਹਿਮਤ ਉਹਨਾਂ ਦੀ ਗੱਲਾਂ ਬਾਤਾਂ ਨਾਲ? ਨਹੀਂ ਸਰਕਾਰ ਆਈ ਆ, ਸਰਕਾਰ ਨੇ ਇੱਥੇ ਅੱਗੇ ਆਪਦੀ ਗੱਲ ਦੱਸੀ ਆ, ਸਾਰੇ ਲੋਕਾਂ ਨੇ ਸੁਣੀ ਆ, ਪਾਰਦਰਸ਼ੀ ਗੱਲ ਹੈ, ਪਰਦੇ ਪਿੱਛੇ ਕੋਈ ਗੱਲ ਨਹੀਂ ਹੋਈ ਅਤੇ ਨਾ ਹੀ ਅੱਗੇ ਤੋਂ ਵੀ ਹੋਣੀ, ਜੋ ਵੀ ਹੋਊਗਾ ਸੰਗਤ ਨੇ। ਸਹਿਮਤ ਸਰ ਤੁਸੀਂ ਕਿੰਨਾ ਹੋ? ਅਸੀਂ ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਦੋਸ਼ੀ ਫੜੇ ਨੇ ਜੋ ਸਾਡੇ ਸਾਹਮਣੇ ਆਇਆ ਸੀ ਉਹਦੇ ਨਾਲ ਸਹਿਮਤ ਹਾਂ ਵੀ ਬਿਲਕੁਲ ਠੀਕ ਕੰਮ, ਇਹ ਦੋਸ਼ੀ ਕਟਹਿਰੇ ਦੇ ਵਿੱਚ ਨੇ ਅਤੇ ਜੇਲ੍ਹ ਦੇ ਵਿੱਚ। ਪਿੱਛੋਂ ਕਾਫੀ ਸੰਗਤਾਂ ਦੀ ਆਵਾਜ਼ ਆ ਰਹੀ ਸੀਗੀ ਵੀ ਜਿਹੜਾ ਮੋਰਚਾ ਸਮਾਪਤ ਨਹੀਂ ਕੀਤਾ ਜਾਵੇ, ਮੋਰਚਾ ਕੋਈ ਸਮਾਪਤ ਨਹੀਂ ਹੋਇਆ, ਮੋਰਚੇ ਦਾ ਪੜਾਅ ਬਦਲੇ, ਮੋਰਚਾ ਨਹੀਂ ਸਮਾਪਤ ਹੁੰਦਾ, ਮੋਰਚਾ ਤਾਂ ਪੂਰਾ ਇਨਸਾਫ ਲੈ ਕੇ ਸਮਾਪਤ।